حسن صلواتك عليه وعلى آبائه في هذا الساعات وفي كل ساعة من سعد الليل والنهار وليا وحافظا وقائدا وناصرا ودليلا نہتا تسکنہو ارض کاتون و تمتیہو فیہا طویلا یا رب محمد وآل محمد صلی علی محمد وآل محمد واجل فرجا آلِ محمد اچھی صلوات صلوات نہ پڑھنا عظیم عبادت ہے پھر بھی صلوات پڑھنا خواب سنا ماں کیونکہ ویر دا ایک حکم ہے عرفان دے رہا بالکل تم تھکانا نہیں ہے سب بسم اللہ صدقے ایک لفظ آکھنا جی تاکہ ایسا ایک ماحول بنا کے پھر میں بھران نال شامل کراں تے دکھاں دی ستر چھڑ جی خواب سناوا ایک خواب سناوا ایک خواب سناوا ایک خواب سناوا خواب سناوا ایک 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 خواب سناوا خواب سناوا تطہیر دا ویڑا ان سوچے کیڑا سوچو کہ اللہ کا ہے اے تیرے لوگوں تو امان اللہ ہو گئی
ਕੋਈ ਬੰਦਾ ਮੈਨੂੰ ਪੁੱਛੇ, ਕੋਈ ਬੰਦਾ ਮੇਰੇ ਵਤਨ ਵਾਲਿਓ, ਜਿਤਨਾ ਕਰਮ ਹੈ ਬਤੂਲ ਦੇ ਪੁੱਤਰਾਂ ਦਾ ਤੁਹਾਡੀ ਦੁਆ ਦਾ ਸਦਕਾ ਹੈ। ਮੇਰੇ ਮੌਸਮ ਤਸ਼ਰੀਫ ਫਰਮਾਓ, ਸੈਦ ਸੱਤਰ ਪਿਪੜਦਾ ਰਿਜ਼ਵਾਨ ਫਿਰਾ ਆਸਮ ਸੱਚੀ, ਜਿਤਨੇ ਅਜ਼ਾਦਾਰ ਬੈਠੇ ਹੋ, ਗੱਲ ਮੁੱਕੀ ਨਹੀਂ ਬਈ, ਗੱਲ ਜੇ ਜਾ ਰਹੀ। ਕੋਈ ਬੰਦਾ ਪੁੱਛੇ, ਬਾਹਰ ਨਿਕਲਦੇ ਹਾਂ, ਵੀ ਤੁਸੀਂ ਹੁਣ ਮਜਲੇ ਸੁਣ ਕੇ ਆਇਓ, ਆਵਾਜ਼ ਦੂਰ ਤੱਕ ਜਾ ਰਹੀ, ਉਹ ਵਿਹੜੇ ਦੀ ਸ਼ਾਨ ਪਿਪੜਦਾ, ਉਸ ਦੱਸਿਆ ਨਹੀਂ ਵੀ ਵਿਹੜਾ ਕਿਹੜਾ, ਇਹ ਵਿਹੜਾ ਹੈ ਕਹਿੰਦਾ, ਤੇ ਆ ਮੇਰੇ ਪਾਸ ਵੇਖ ਮੈਂ ਪਿਆਦਾ, ਇਹ ਘਰ ਐ ਲੋਗੋ ਹੁਸੈਨ ਦਾ ਘਰ ਹੈ, ਇਹ ਘਰ ਐ ਲੋਗੋ ਹੁਸੈਨ ਦਾ ਘਰ ਹੈ, ਰੱਖੋ, ਇਹ ਘਰ ਐ ਲੋਗੋ ਹੁਸੈਨ ਦਾ ਘਰ ਹੈ, ਜਦ ਬਾਬੇ ਦਾ ਹਰ ਮੁਰਸਲ ਨੌਕਰ ਹੈ। ਸੱਚਾ ਵੀ ਕੈਮਰਾ ਮੋੜੀ ਯਾਰ, ਉੱਚੀ ਕੈਮਰਾ ਮੋੜੀ ਇੱਕ ਵਾਰੀ, ਸਰਤਾਜ ਸੈਣ ਦਾ ਹਰ ਸ਼ੈ ਤੋਂ ਔਲਾ, ਹੇ ਜੈ ਦਾ ਮੁਹੰਮਦ ਉਹਦਾ ਇਹ ਵੀ ਮੌਲਾ, ਇਹਦੇ ਪੁੱਤਰਾਂ ਕੋਲੋਂ ਅੱਜ ਤਾਈਂ, ਇਹਦੇ ਪੁੱਤਰਾਂ ਕੋਲੋਂ ਅੱਜ ਤਾਈਂ, ਇਹਦੇ ਪੁੱਤਰਾਂ ਕੋਲੋਂ ਅੱਜ ਤਾਈਂ, ਪਈਆਂ ਮੰਗਦੀਆਂ ਬਚੜੇ ਮਾਵਾ, ਆ ਦੂਜੇ ਬੋਲੋ ਹੈਦਰੀ, ਇੱਕ ਖਾਬ ਸੁਣਾਵਾ, ਇੱਕ ਖਾਬ ਸੁਣਾਵਾ, ਇੱਕ ਖਾਬ ਸੁਣਾਵਾ, ਅੱਜ ਹੈਦਰ ਸੇ ਸੁਣੋ ਲੋਗ ਕੇ ਕਿਆ ਹੈ, ਜਿਸਨੇ ਵਹਦਤ ਕੋ ਛੁਪਾਇਆ ਵੋ ਰਿਦਾ ਹੈ ਜ਼ਹਰਾ, ਜਿਸਨੇ ਵਹਦਤ, ਹੱਥ ਚ ਮਿਲ ਕੇ ਬੋਲਦਾ ਹੈ ਦਰੀ। ਮੇਰੀ ਮਜਲਿਸ ਵਿੱਚ ਟੀਚਰ ਹਜ਼ਰਾਤ ਔਰ ਖੁਤਬਾ ਹਜ਼ਰਾਤ ਢੇਰ ਸਾਰੇ ਤਸ਼ਰੀਫ ਫਰਮਾ। ਹੱਥ ਫਿਰਾ ਮੈਂ ਸ਼ੇਰ ਪੇ ਪੜਦਾ, ਸ਼ੇਰ ਤਾਰੀਖ ਤੋਂ ਇੱਕ ਲਮਹਾ ਇੱਕ ਸੈਕਿੰਡ ਵਾਸਤੇ ਹਟ ਕੇ ਹੋਵੇ ਮੈਂ ਮੁਜਰੇ ਮਾਂ। ਬੰਦਾ ਸੁਬਹਾ ਦਾ ਮਜਲਿਸ ਵਿੱਚ ਬੈਠਾ ਹੋਵੇ, ਦੁਆ ਦਾ ਵਿਹਲਾ ਹੋਵੇ, ਅਤੇ ਬੰਦਾ ਸਿਰ ਹਿਲਾ ਜਾਏ, ਤੂੰ ਜਾਣ ਬਾਰਵਾਂ ਜਾਣੇ, ਮੈਂ ਗਲਤ ਬਿਆਨੀ ਨਹੀਂ ਕਰ ਰਿਹਾ, ਗਲਤ ਪੜ੍ਹਾਂ ਤਾਂ ਮੈਂ ਬੀਬੀ ਦਾ ਮੁਜਰਿਮ, ਬੰਦਾ ਸਮਝ ਕੇ ਨਾ ਬੋਲੇ, ਤੂੰ ਜਾਣ ਤਾਂ ਬੀਬੀ ਜਾਣ। ਇੱਕ ਦਫ਼ਾ ਫਿਰ ਦੁਹਰਾ ਰਿਹਾ, ਅੱਜ ਹੈਦਰ ਸੇ ਚੁਣੋ ਲੋਗੋ ਕਿ ਕਿਆ ਹੈ ਜ਼ਹਰਾ, ਅੱਜ ਹੈਦਰ ਸੇ ਚੁਣੋ ਲੋਗੋ ਕਿ ਕਿਆ ਹੈ ਜ਼ਹਰਾ, ਜਿਸਨੇ ਵਹਦਤ ਕੋ ਛੁਪਾਇਆ ਉਸਕੀ ਬੇਟੀ ਹੈ ਜੋ ਅੱਲਾ ਕਾ ਪਤਾ ਦੇਤਾ ਹੈ, ਉਸਕੀ ਬੇਟੀ ਹੈ ਜੋ ਅੱਲਾ ਕਾ ਪਤਾ ਦੇਤਾ ਹੈ, ਜਿਦਰ ਸੁਭਾਨੀ ਸਦਰ ਬਿਦਾ ਸਦਰ ਰੱਖੀ ਹੈ, ਅੱਲਾ ਕਾ ਪਤਾ ਦੇਤਾ ਹੈ, ਓ ਉਸਕੀ ਬੇਟੀ ਹੈ ਜੋ ਅੱਲਾ ਕਾ ਪਤਾ ਦੇਤਾ ਹੈ, ਉਸਕੀ ਜ਼ੌਜਾ ਹੈ ਜੋ ਅੱਲਾ ਸੇ ਮਿਲਾ ਦੇਤਾ ਹੈ, ਮੇਰਾ ਸਲਾਮ ਹੈ ਜਿਹੜਾ ਇਸ ਗੱਲ ਤੇ ਬੋਲੇ ਹੱਥ ਛੱਤ ਪਈ ਮੇਰੇ ਵਤਨ ਵਾਲਿਆ, ਮੈਂ ਸਦਾ ਰੱਖਾਂ ਹੱਥ ਖੋਲੀ ਵੀਰ, ਰੱਖ ਫਿਰ ਲੱਖ ਵਾਰੀ ਆਉਂਦਾ ਲੱਖ ਵਾਰੀ, ਜੋ ਅੱਲਾ ਸੇ ਮਿਲਾ ਦੇਤਾ ਹੈ, ਉਸ ਕੀ ਮਾਂ ਹੈ ਜੋ ਅਗਰ ਚਾਹੇ ਤਵੱਲਾ ਕਰ ਦੇ, ਉਸ ਕੀ ਮਾਂ ਹੈ ਜੋ ਅਗਰ ਚਾਹੇ ਤਵੱਲਾ ਕਰ ਦੇ, ਉਸ ਕੀ ਮਾਂ ਹੈ ਜੋ ਅਗਰ ਚਾਹੇ ਤਵੱਲਾ ਕਰ ਦੇ, ਏਕ ਸਜਦੇ ਸੇ ਹੀ ਜੰਗਲ ਕੋ ਮੁਵੱਲਾ ਕਰ ਦੇ,
चाहे तो वल्ला कर दे एक सजदे से ही जंगल को मुल्ला कर दे। एडी इस्ताली बीबी, एडी शान अली बीबी, बिरा मेरे आख्या तुसी सही है दो, तुसी शुरू करो अपनी दादी का दुख। एडे हया वाली बीबी सन 18 साल ते भी यदि अल्लाह मैनू मौत दे, नहीं समझे मैं की आखिया। वो बंदा कलमा छोड़ दे वे जेड़ा कलमा भी पढ़े पाक मुहम्मद दा, ते उदी धी दे दुखां ते वो भावें कोई है, आखे मैं समझ नहीं आई मैं किन रोना। पुत्र दी खैर होवे। एडे शर्मा वाली बीबी, एडे हया वाली बीबी, मजलिस जवान मौजूद हैं, कोई 18 साल का जवान खड़ा हो जाए उन्हें आखो जरी ते हथ रख के दस जीवन नूं दिल कर दई, वाकसी हाँ मेरा दिल है मैं जीवा। फिर कदे बह के सोच सन 18 साल कितना सताया मुहम्मद दी नू, नबी दरवाजे ते आके हाथ रख के पी दिए बाबा मैं जिंदगी तू तंगा। अल्लाह मेहनत कबूल दिया अली दी राजी हो जाओ पली हो मजरे से यार, कोई मारन मकसद ही नहीं साडा। सही है दादा 17 नू जा रहे हो तुसी बकिया, ज़हन च रखे तुसी हो आयो मेरी तईद कर सो। नबी दियां रोशनियां, बतूल दी कच्ची कबर। एक किरानी आलम आई सामने दीवार दी तस्वीर लगी आए, ओ वेखो ना जी इंज कुछ सामने उपर तस्वीर लगी सेम ही में मिनो नी में। एक किरानी आलम हो गया ना बकिया, तो उस मातम शुरू कर दिता, उस अपनी जुबान च कुछ गल्लां कीतियां। जेडे मोमन हैं ना पाकिस्तान दे, उन्होंने पूछया के प्याद है, नाले नबी दे रोजे नूं वेखे नाले मुहम्मद दी धी दी कबर नूं, जो कुछ गल्लां करे इशारा भी करे रोवे मातम करे। उन बंदियां पूछया के प्याद है, उस अगे मैं प्यादा या रसूल अल्लाह तेरी एक धी ईरान आई आई, असा सोना रोजा बनाया या रसूल अल्लाह क्या होगा अगर बतूल साडे मुल्क आवे, असी दिया दे दे पर वेच के तेरी धी दी सोनी कबर बनाई आ। शाबाश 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 शाबाश। सोना इस्तकबाल। एक बंद पढ़ा जी, जरूरी नहीं मजलिस से शिया होवे, कोई सुन्नी बिरा बैठा होवे, साडी लड़ाई मकसद नहीं, लाइव पे चलती है मुल्तान आजादारी ते पूरी दुनिया पे छोड़ती है, कोई लड़ाई मकसद नहीं साडा मजलिस जा। हाले वो बंदा जेड़ा सोचता है मजलिस कराई लड़ाई वास्ते जा रही पुरुष है, असी मजलिस इसलिए कराने 72 जनाजा ही जिन्हें रोना ही शाम चलिया गई, असी पुरसा दे लवीए। मैं भाई आख्या जो रिजवान बिरा नाल तुसी मुहम्मद दी धी दी शहादत पढ़नी, 18 साल दी मेरी नौकरी, मेरी दाढ़ी लत्थी को तुम दसन की लोड़ नहीं, मैं इस जिक्र च आया 18 साल च मैं मुहम्मद दी धी दी हाजी साहब शहादत नहीं पढ़ी, मेरा जरी ते हथ इस तो वड्डी कसम नहीं, मैं जदों पढ़न दुख पढ़न 16 साल ते बिल्कुल नहीं पढ़े,
ایک بند بھی میں نام پڑھتا ڈردا ہی دل ڈردا ہی. ایک ماتمی دے حکم تے میں دو دکھ پڑے, پھر میں اس تو اگے جا ہی نہیں سکیا. میں آپ من جی بسم اللہ ہائے رضوان بھرا پیا دے او مظلوم ہے جے دی شہادت بندہ پڑھی نہیں سکدا. کر دیو برداشت میں ایک سطر پڑھ دینا. عزت رسول دی قسم ہے 5 سال دا سن حسین دا. نبی دی قبر تے آ کے دے نبیاں دا سلطان نا قبر چ باہر میں کچھ پوچھنا آیا. نبی اد دس میرا لال اد نا نا وسدا شہر مدینہ تے رہے ہاں حسین میرا ہے اد نا نا جے مدینہ تے رہے دس تا صحیح تیرے شہر چ میری ماں زخمی کیوں ہے اد نا نا ہر دی پہ کے خوش ہوندی ہے قبر چ باہر میری ماں دے اتھرو نہیں سکدے. دربار پڑھدا دھی محمد دا جو دھی گئی کی تر جماعت اسانی جڑی گزری ہے ویر جی حسنین دی مجلس آئی رضوان بھرا رات کوئی 12-1 بجے میں میاں چنو پہنچیا ساریاں ڈیوٹیاں دے کے ایک دعا کیونکہ میں بہن تے بھرا کولو پیندا اے چیزاں بی بی کوئی بھی مخصوصی ہوئے کوئی ایسا لفظ عطا کر جڑا وکھرا ہو جاوے پھر پاک محمد دی دھی دے دکھاں دے آیا بھی شام وچوں زواری کر کے جدوں آیا پھر دینن بی بی دے اتھے بھی ایام فاطمیہ شروع ہوا ایک بی بی پاک لفظ عطا کیتا ایک دعا میرے ذمے آ گئی وہ میں دعا منگی تے زخمی ویکھے ماتمی اس دعا تو اگے میں نہیں جا سکیا دعا منگن لگا دعا سمجھی میرا اللہ تینو پاک رسول دا واسطہ میں دعا سمجھا لئی پرے پنچایت دے بندے میری گل سمجھ سن ڈیرے دار بندے سمجھ آ جاسی ہر بندے نو میں پڑھیا کی میرا مالک تینو پاک رسول دا واسطہ تینو مرشد علی دا واسطہ جولی چاک امام حسین دے اس ممبر تے امام حسین دے ذاکراں دی جتی دی دھوڑ دے برابر آ تیری موسناں دا ایک ذکر کرن لگا دعا میری سمجھی تہاڈی ہائے آمین ہو سی میرا اللہ تینوں سرکار حسن دا واسطہ تینوں کربلا دے غریب دا واسطہ میرے وطن والے پوچھو اتنے واسطے جو دتے نے آکھنا کی جانا ہے میرا اللہ شلا کسے دی دین انہاں دا نوکر نہ مارے قبر نبی تے آ کے مت رکھ بھی ادی بابا تیرے بعد تیرے نوکر مینو بڑا ماریا تو آیا ہی نہیں مجھے دسے جدے گھر چلا دے تو بندے ہائے نہیں کیتے نوکر ہاں نہیں علی نہیں علی جی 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 نوکر حوصلہ حوصلہ لکھ لکھوا رکھ آدھی بھائی بابا قبر چو باہر تیرے بعد تیرے نوکر مینوں بڑا سناوا محمد دی دھی دا دکھ سلی بھرا کو مجلس چوے او دے سر تے قرآن رکھی مگر پئی ہوندی ہے اونوں آ کدے دس تسی محمد دا جنازہ کتنی دیر پی رہی ہے کیوں پی رہی ہے ترے دیاڑے نبی دا جنازہ پی رہی ہے بتول انتظار کردی رہی کوئی آوے
ਆਖਿਆ ਕਿ ਜ਼ਹਰਾ ਤੇਰੇ ਬਾਬੇ ਦੇ ਅਰਮਾਨ ਕੋਈ ਨਹੀਂ ਆਇਆ, ਪਿਓ ਦੀ ਕਬਰ ਦੀ ਮੱਟੀ ਖੁਸ਼ਕ ਨਹੀਂ ਹੋਈ, ਮੁਹੰਮਦ ਦੀ ਦਰਬਾਰ ਆਈ ਹੈ। ਮੈਂ ਮੰਨਦਾ ਨਹੀਂ ਤੂੰ ਹਲਕੇ ਦਮਾ ਤੂੰ ਹੋਵੇਂ, ਸੱਤਰ ਮੈਂ ਆਖਾਂ ਤੂੰ ਹਾਏ ਨਾ ਕਰੇ। ਕਿਸੇ ਦਾ ਕਿਰਾ ਕੇ 3 ਘੰਟੇ, ਕਿਸੇ ਆਖੇ 3.5 ਘੰਟੇ, ਕਿਸੇ ਆਖੇ 4 ਘੰਟੇ, ਮੁਹੰਮਦ ਦੀ ਖੜੀ ਰਹੀ ਹੈ, ਕੋਈ ਨਹੀਂ ਜਾਣਦਾ। ਮੈਨੂੰ ਅੱਲਾ ਦੀ ਕਸਮ ਹੈ ਸਿਵਾਏ 12ਵੇਂ ਤੋਂ ਕਿਸੇ ਨੂੰ ਨਹੀਂ ਪਤਾ ਦਾਦੀ ਦਰਬਾਰ ਚ ਕਿਤਨੀ ਦੇਰ ਖੜੀ ਰਹੀ ਹੈ। ਇੱਕ ਜੁਮਲਾ ਮੈਂ ਆਦਾ, ਫਕਤ ਤੂੰ ਆਪ ਸੋਚੇ, ਦਰੀ ਤੇ ਮੇਰਾ ਹੱਥ ਰਖਾ ਲੈ, 350 ਬੰਦਾ ਦਰਬਾਰ ਤਹਿਰੀਰ ਪੜਦਾ ਰਿਹਾ, ਉਹ ਵੇਦੀ ਰਹੀ ਖੜੀ ਰਹੀ ਹੈ। ਸਲਮਾਨ ਮਿੱਟੀ ਤੇ ਬਹਿ ਗਿਆ, ਸਲਮਾਨ ਦੇ ਬੀਬੀ ਤੇਰਾ ਨਹੀਂ ਪਤਾ ਮੈਂ ਥੱਕ ਪਿਆ। ਸ਼ਾਬਾਸ਼ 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 ਜੀ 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 ਜੀ। ਉਹ ਮੈਂ ਸਦਕੇ ਇੱਥੇ ਸਾਈ ਕਿਹੜੇ ਹੈ ਹਿਜਾਬੇ ਤੌਹੀਦ ਸਹਿਣ ਦਾ ਲਕਬ ਹੈ, ਹਿਜਾਬੇ ਤੌਹੀਦ ਕਾ ਪੁਰਸਾ, ਹਿਜਾਬੁੱਲਾ ਸਹਿਣ ਦਾ ਲਕਬ ਹੈ, ਉਹਦਾ ਪੁਰਸਾ ਲਿਖਿਆ ਗਿਆ। ਤੁਹਾਡਾ ਅਹਿਤਮਾਮ ਹੈ, ਭਰਾਵਾਂ ਦੀ ਖੈਰ ਹੋਵੇ। ਸਾਈ ਮਨਜ਼ੂਰ ਪੜ ਰਹੇ ਹਨ ਕਿਲਾ 17 ਸ਼ਾਹ, ਇਹ ਜੁਮਲਾ ਪੇ ਪੜਦੇ ਹਨ। ਮੁਹੰਮਦ ਦੀ ਧੀ ਦਰਬਾਰ ਗਈ, ਸਨਦ ਪੇਸ਼ ਕੀਤੀ, ਇੱਕ ਮਾਤਮੀ ਉੱਠ ਪਿਆ, ਉਸ ਅਗਾ ਕਿਬਲਾ ਤੁਸੀਂ ਬਜ਼ੁਰਗ ਜ਼ਾਕਿਰ ਹੋ, ਮੈਂ ਬਾਅਦ ਪੜ੍ਹਨਾ ਉਹਨਾਂ ਦੇ, ਮੈਂ ਮੈਂਬਰ ਤੇ ਬੈਠਾ ਵਾ ਸ਼ਬਕਤ ਸ਼ਾਹ ਜੀ। ਉਹਨਾਂ ਕਿਹਾ ਕਿਬਲਾ ਤੁਸੀਂ ਬਜ਼ੁਰਗ ਜ਼ਾਕਿਰ ਹੋ, ਤੁਸੀਂ ਪਿਆ ਦਿਓ ਮੁਹੰਮਦ ਦੀ ਧੀ ਦਰਬਾਰ ਗਈ, ਸਨਦ ਦਿੱਤੀ, ਸਨਦ ਦੇਵਣ ਲਈ ਜ਼ਖਮੀ ਕਿਵੇਂ ਹੋਈ? ਸਾਈ ਉਹ ਆਖਿਆ ਨਾ ਪੁੱਛ ਮੇਰੇ ਤੋਂ, ਤੂੰ ਮਰ ਜਾ ਸੈਂ ਤੇਰੀ ਬਰਦਾਸ਼ਤ ਹੀ ਨਹੀਂ। ਉਹਨਾਂ ਆਖਿਆ ਤੁਹਾਨੂੰ ਸੈਣ ਦਾ ਵਾਸਤਾ, ਤੁਸੀਂ ਦੱਸੋ। ਮੋਮਨ ਵਿੱਚ ਉੱਠ ਪਏ, ਉਹਨਾਂ ਆਖਿਆ ਬੀਬੀ ਮੈਨੂੰ ਤਾਕਤ ਨਹੀਂ, ਮੈਂ ਦੱਸਾਂ 2-17 ਉਹਨਾਂ ਪੜੀਆਂ, ਫਿਰ ਅੱਲਾ ਜਾਣੇ ਉਹਨਾਂ ਦੀ ਕਿਹੜੀ ਹਾਲਤ ਆਈ ਤੇ ਮਾਤਮੀਆਂ ਦੀ ਕਿਹੜੀ। ਸਹੀ ਮਨਜ਼ੂਰ ਮਾਤਮ ਮੂੰਹ ਤੇ ਕੀਤਾ, ਰੋਕ ਨਾ ਆਖਿਆ ਹੱਥ ਨਿਕਲੀਆ ਸਨਾਦ ਵਿਖਾਵਣ ਕੀਤੇ। ਉਹ ਜਿਸ ਦਮ ਜ਼ੈਨਬ ਦੀ ਮਾਂ ਦਾ ਇੱਕ ਸਿਮਰ ਮਿਜ਼ਾਜ ਨੇ ਮਾਰ ਕੇ ਘੋੜਾ ਹੱਥ ਤੋੜ ਦਿੱਤਾ ਦਾ ਅਲੀ ਮੈਂ ਮਾਤਮ ਜੀ। ਆ ਮੇਰਾ ਵੀਰ ਸਤਵੰਜਾ ਲਿਓ, ਸੱਯਦ ਏ ਮੈਂ ਗੈਰ ਸੱਯਦ ਹਾਂ। ਮਸਾਇਬ ਮਜ਼ਲੂਮ ਦੀ ਸੱਤ ਹੁੰਦੀ ਏ, ਹਾਏ ਹਮਾਇਤ ਹੁੰਦੀ ਏ। ਇਮਰਾਨ ਸ਼ਾਹ ਜੀ ਤੇਰੀ ਮਾਂ ਏਡੀ ਮਜ਼ਲੂਮ ਹੈ, ਪੜ੍ਹਤ ਹੈ ਜੋ ਕੋੜਾ ਲੱਗੇ, ਦਸਤ ਨੀ ਮਾਰਾ ਕਹੇ। ਸੈਦ ਬੈਠੇ ਹੋ, ਮੈਂ ਗੈਰ ਸੈਦ ਹਾਂ, ਮੈਂ ਨੌਕਰਾਨੀ ਦਾ ਪੁੱਤਰ ਹਾਂ। ਗੱਲ ਮੈਂ ਇਹਦੀ ਔਖੀ ਕਰਨ ਲੱਗਾ, ਮੈਂ ਬੇਅਦਬੀ ਨਹੀਂ ਕਰਨੀ ਇਸ ਮਸਾਇਬ ਵਿੱਚ। ਬਾਬਾ ਮਰਹੂਮ ਹਾਜੀ ਆਸਿਫ ਹੁਸੈਨ ਕਿਆਮਤ ਫਰਮਾਉਂਦੇ ਨੇ, ਜਿੱਥਾਂ ਵੀ ਸੈਦਾ ਦਾ ਮਸਾਇਬ ਪੜ੍ਹਾਏ, ਮੇਰੀ ਵਸੀਅਤ ਇਹਨੇ ਬੇਅਦਬੀ ਨਾ ਕਰਾਏ। ਸ਼ਰੀਫ ਔਲਾਦ ਦੇ ਸਾਹਮਣੇ ਮਾਵਾਂ ਦੀ ਗੱਲ ਅਦਬ ਨਾਲ ਕਰਦਾ ਭਲਾ ਹੋਵੇ ਜਦੀ ਹਾਏ ਨਿਕਲ ਗਈ। ਜੀ ਤੁਸੀਂ ਥੋੜ੍ਹੀ ਵਿੱਚ ਆਈਏ, ਮੈਂ ਨੌਕਰਾਂ ਤੇਰੀਆਂ ਧੀਆਂ ਦੇ ਪਰਦੇ ਹੋਵੇ। ਮਲਿਕ ਸਾਹਿਬ ਗੱਲ ਔਖੀ ਕਰਨ ਲੱਗਾ, ਸੈਦ ਆਖੇ 350 ਬੰਦਾ, 400 ਬੰਦਾ ਕੁਰਸੀਆਂ ਤੇ ਆਈ। ਫਜਰ ਹਸਨੈਨ ਦੀ ਮਾਂ ਘਰ ਪੜੀਏ, ਨਿਰਵਾਰ ਦੁਹਰੇ ਲਈ ਸ਼ੁਰੂ ਹੋਏ,
यार तेरे बुरे आले दे इलाके च पंचायत च कातिल दी धी टुरावे ते बंदे कतल माफ कर छुड़े ने ज़हरा कुरान पढ़ के आती रही है अल्लाह दी कसम मैं सच्ची हूं दू बैन कीतेस दू बैन 18 साल त्रै महीना दी बतूल शाह साहब पहला वैण ही कीता जो मौत मंगी तुसा वैण सुन के समझा नहीं जे समझवा तो अगर पढ़न की लोड़ ही कोई नहीं खाली वली है तो हसरत कीतीस सावरे घर धी तो तकलीफ होवे ना चाचा प्यू वने भिरा वने भाई जान धियां नहीं दसेंदियां माँ वने तो दसेंदियां सन्नत दे टुकड़े चुन के प्यू दी कबर ते आके आखिया काश मेरा एक भिरा हो गया न तेरे ते हजियान दी तोमत लगी हा न मेरे हुसैन ते कतल दी मोहर लगी ना 28 सफर को पैगंबर दुनिया तो टुरे त्राए दी इंतजार कीती है मुकाणियां दी पंजवा दी आई त्राए रबी लवल को जदा प्यू दे दरबार चु खाली वली जेड़ी शहादत जाकिर तेरे डर तो नहीं पढ़ते या लाइव मजलसा आंदियां ते जमाने दे डर तो कातलां दा नां नहीं चाहते सनद फाड़न वाला भी एक के दरवाजा जलावण वाला भी एक के मौसम दा कातिल भी एक के जे तू समझ आइए ओदी हाय निकली है हाय नहीं सैयदा दे कातिल दे उठे तू सतबरा कीते जिना दर्द नाल हाय कीते साजी नावा दी आई बतूल दा अदद 9 बणदा ने नावा दी आई 40 बदमाश आई सैन दे दरवाजे ते शोर होए विलायत दे दिफाए च बतूल नु त्रै जख्म लगे इन्हां जख्मां दी ताब ना ला सकदी तां मौत मंगदी आई मैं इशारे नाल मैं नहीं पढ़ता जे जख्म लगे किवें ते लगे कित्थन पहला जख्म मोहसिन दा शहीद होना प्रोफेसर साहब दूसरा जख्म पसलियां दा त्रुट जाना मैं बड़ा बारीक इशारा करना सैदा नौकरानी दा पुत्र समझ के माफ कराए मैं जिथे ये इशारा कीते मेरे हिस्से दियां नौकरियां मुक गईयां त्रिया जख्म इो जिहा लगे जितने दे जींदी रही है ज़ैनब कोलो मुंह लुके नहीं मरहबा मरहबा अजरकुम या सैयदा भला होवे है कर कर होण वाले सला अपने दे गम विच कदी आए ना और जेड़ा सुन्नी भाई मजलस च बैठे जेड़ा अलीउल वलीउल्ला पढ़न वाला मातमी मजलस च बैठे ये मुश्तरका मसाइब सुनिया ते शिया दा मैं भाई को मिंबर देवन लगा वैन भाई करसी लेकिन गल एदी औखी करन लगा तो त्राए जमाती असानी नी रात मेरे लफ्ज याद करके गिरिया करें वत मेरे हक च दुआ कर छोड़े ये जेड़ा जख्म थी तो लुकाएस मैं नहजुल बलाग पढ़े 25 साल मुसल्ले ते बह के अमीर यदुल्ला वाले हाथ मल के रोंदा आई इतने सुलेमान पूछे जिन हाथों से नबी फखर कर दे आए उन हाथों नु देख के मल के क्यों रोना है आदे सुलेमान तेरे कुल दर्द कीने लुकावा ए यदुल्ला वाले हाथ ही आए ना जहरा नु तमाचे लग गए शाम हो गई है ते सफर करना उसी हर जनाजे नाल बतूल शरीक होंदी है जिथे सैयदा दे दुख पड़ी वेन कोई शाम ही चुआंदी है कोई लाहौर ही चुआंदी है कबरां नाल कबरां ही नहीं रली जो दुश्मनी है सैयदा है वी दियां दा फर्क है 13 जमादी लवल तो लाए के 3 जमादी सानी तक अस काले कपड़े पहने जमाना समझदे मुहर्रम है अस हसनैन दी यतीमी दे दुख मनेने इस तो एक वड्डा मसाइब है खाली बलावण तो दरवाजा जलावण तो जेड़ा बंदा आदा मैं जिंदगी लफ्ज पहली दफा पे सुनना वो केड़ा दर्द है जेड़ा मोहसिन दी शहादत तो वड्डा है हाय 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 बाबा जी तेरी इजाजत नाल सैयद जितने बैठे हो मेरी मजलिस च बद्दे हाथ हैं पुत्र होने जायदादा दे वारिस धीआं होंदियां मंजी दियां वारिस
ਸੱਤ ਲਾਇਕ ਪੁੱਤਰ ਹੋਵੇ ਤੇਰੇ ਸਾਹਮਣੇ ਖਾਨ ਜੀ, ਚਾਰ ਭਾਈ ਤਾਂ ਨਾ ਬਣਦੇ ਹੋਵੇ, ਇੱਕ ਤੇ ਪਿਓ ਸਵਾਲ ਕਰਦੇ ਹੋਵੇ ਤੇ ਸੱਤ ਲੱਭੇ ਕਰਦੇ ਹੋਵੇ। ਜਦੋਂ ਬੰਦਾ ਮਰ ਵੈਂਦਾ ਨਾ, ਉਹ ਲਾਇਕ ਪੁੱਤਰ ਕੋਈ ਆਪਦੇ ਕਬਰ ਤੈਂ ਬਣਵਾਉਣੀ ਹੈ, ਕਫਨ ਮੇਰੇ ਘਰ ਦਾ, ਕੋਈ ਆਪਦੇ ਚਾਰ ਭਾਈ ਮੇਰੇ ਘਰ ਦੀ, ਬਾਬਾ ਜੀ ਤਦਫੀਨ ਤਦ ਵਿਰਾ ਇੱਕ ਵੇ ਕੰਨ ਮੂੰਹ ਲਾ ਲੈਂਦੇ, ਉਹ ਆਪਦੇ ਫਲਾਂ ਜਾਇਦਾਦ ਤੈ ਦੀ, ਫਲਾਂ ਮੇਰੀ ਕਾਰ ਤੈ ਦੀ, ਪਹਿਲੇ ਸੁਬੇ ਦਾ 400 ਦਾ ਮਜ਼ਦੂਰ ਹੋਵੇ ਨਾ, ਗਰੀਬ ਬੰਦਾ ਹੋਵੇ ਤੇ ਬਾਬਾ ਦੁਨੀਆ ਛੋੜ ਦੇਵੇ, ਧੀ ਕੋ ਪਤਾ ਲੱਗੇ, ਔਲਾਦ ਭੁੱਲਵੇ ਸੀ, ਗੁਰਬਤ ਵਿੱਚ ਵੀ ਪਿਓ ਕੋ ਨਵਾਬ ਸੱਦ ਕੇ ਰੋਸੀ, ਅਮੀਰ ਸੱਦ ਕੇ ਰੋਸੀ, ਜਿੱਦਾਂ ਧੀ ਪਿਓ ਦੇ ਜਨਾਜ਼ੇ ਦੇ ਨੇੜੇ ਆਉਂਦੀ ਹੈ, ਨਹੀਂ ਵੇਦੀ ਮੇਰੇ ਵਾਲ ਖੁੱਲ੍ਹੇ ਦੀ ਹੈ ਸਰ ਤੇ ਚਾਦਰ ਹੈ, ਨਹੀਂ ਵੇਦੀ ਸਿਰਾਉਂਦੀ ਹੈ ਜਾਂ ਪਵਾਉਂਦੀ ਹੈ, ਗਰੀਬ ਬੰਦੇ ਦੀ ਧੀ ਆਉਂਦੀ ਹੈ, ਮੇਰਾ ਨਵਾਬ ਬਾਬਾ, ਉਹ ਮੇਰਾ ਅਮੀਰ ਬਾਬਾ, ਤੂੰ ਟੁਰ ਗਿਆ ਮੇਰਾ ਬੇਕਾਬੂ ਬੰਦ ਹੋ ਗਿਆ। ਦੋ ਜਹਾਨਾਂ ਦੇ ਸਰਦਾਰ ਦੀ ਧੀ ਕੋ ਰੋਮਣ ਕਹਿ ਨਹੀਂ ਦਿੱਤਾ, ਬਾਗ ਵਿੱਚ ਬਹਿ ਕੇ ਮੌਤ ਮੰਗੀ, ਬਾਬੇ ਆ ਕੇ ਇਤਲਾਹ ਦੇ ਛੋੜੀ, ਜਦੋਂ ਦੀਂ ਚੜ੍ਹੇ ਅਮੀਰ ਨੂੰ ਵਸੀਤਾ ਕੀਤੀਆਂ ਸੀ, ਆਖਿਆ ਸੀ ਮੇਰੇ ਜਨਾਜ਼ੇ 'ਚ ਉਹਨਾਂ ਕੋ ਨਾ ਮੰਡੇਵੇਂ, ਛੋੜ ਦਿੱਤੀਆਂ ਸਾਰੀਆਂ ਸਤਰਾਂ ਜਿਨ੍ਹਾਂ ਦੇ ਸਾਹਮਣੇ ਮੈਂ ਖੜੀ ਰਹੀ ਹਾਂ, ਯਾ ਅਲੀ ਮੇਰੀ ਕਬਰ ਦਾ ਨਿਸ਼ਾਨ ਮਿਟਾ ਛੋੜੇ, ਯਾ ਅਲੀ ਨੀ ਕੋ ਵਿਹੜੇ 'ਚ ਨਾ ਆਵੇ, ਯਾ ਅਲੀ ਮੇਰੇ ਬਾਅਦ ਸ਼ਾਦੀ ਕਰੇ, ਯਾ ਅਲੀ ਮੇਰੀ ਕਬਰ ਦਾ ਪਹਿਰਾ ਦੇਵੇ। ਹੋ ਸਕਦਾ ਵੀ ਮਜਲਿਸ ਵਿੱਚ ਕੋਈ ਡਾਕਟਰ ਬੈਠਾ ਹੋਵੇ, ਕੋਈ ਡਾਕਟਰ ਇੱਕ ਵੀ, ਜਾਂ ਡਾਕਟਰੀ ਨੂੰ ਜਾਣਦਾ ਹੋਵੇ, ਜਾਂ ਕਿਸੇ ਦਾ ਲੱਗਦਾ ਕੋਈ ਡਾਕਟਰ ਹੋਵੇ, ਮਜਲਿਸ ਮੁੱਕੇ ਨਾ ਤੇ ਘਰ ਜਾਵੇ, ਉਹਨੂੰ ਅਲਮ ਤਲੇ ਖਿਲਾ ਕੇ ਇੱਕ ਗੱਲ ਪੁੱਛੀ ਵੀ ਅਗਰ ਕਿਸੇ ਮਰਦ ਦੀਆਂ ਪਸਲੀਆਂ ਤਰੁੱਟ ਜਾਣ ਤੇ ਉਹ ਸਾਹ ਕਿਵੇਂ ਲੈਂਦਾ, ਉਹ ਤੈਨੂੰ ਆਪ ਦੱਸੀ ਵੀ ਸਾਹ ਨਹੀਂ ਆਉਂਦਾ, ਕਦੇ ਸੋਚ ਭਲਾ ਹੋਵੇ ਯਾਰ, ਭਲਾ ਹੋਵੇ। ਲਾਕਰ ਪੜ੍ਹਦੇ ਨਹੀਂ, ਮੈਂ ਫਕਤ ਇੱਕ ਜੁਮਲਾ ਪੜੂਆਂ ਜੋ ਪੱਤਾ ਹਸਨੈਨ ਨੂੰ ਕਿਵੇਂ ਲੱਗੇ ਜੋ ਸਾਡੀ ਮਾਂ ਮਰ ਗਈ। ਮੈਂ ਕਮਰੇ ਬਨੀ ਹਾਸ਼ਿਮ ਪਿੰਡ ਦਾਦਨ ਖਾਨ, ਮੈਂ ਜਨਾਬ ਸੈਯਦਾ ਦਾ ਮਸਤੂਰਾ ਤੇ ਤਾਬੂਤ ਬਰਾਮਦ ਹੋਏ, ਮੈਂ ਦੁਆ ਮੰਗੀ ਅੱਗਾ, ਮੈਨੂੰ ਪਤਾ ਨਹੀਂ ਜੋ ਮੈਂ ਪੜ੍ਹਨਾ ਕਿਆ ਹੈ ਤੇ ਅਜ਼ਾਦਾਰਾਂ ਸੁਣਨਾ ਕਿਆ ਹੈ। ਮੈਂ ਦੁਵੈਣ ਕਰ ਲੈ ਸਾਂ, ਮੇਰਾ ਬਿਰਾ ਨੋਹ ਪੜ ਸੀ, ਰੱਜ ਕੇ ਹਸਨੈਨ ਦੀ ਯਤੀਮੀ ਦਾ ਮਾਤਮ ਕਰਾਏ। ਇਹ ਜਿਹੜੇ ਛੋਟੇ ਬੱਚੇ ਮਜਲਿਸ ਵਿੱਚ ਬੈਠੇ ਹੋ, 5 ਸਾਲ ਦਾ ਹੁਸੈਨ ਹੈ, 7 ਸਾਲ ਦਾ ਹਸਨ ਹੈ, ਛੋਟੀ ਛੋਟੀ ਔਲਾਦ ਹੈ ਬਤੂਲ ਦੀ, ਵਸੀਤਾਂ ਤੋਂ ਪਹਿਲੇ ਖਾਣਾ ਤਿਆਰ ਕਰਕੇ ਦਾਈ ਕੋ ਆਖਸ ਮੈਂ ਹੁਜਰੇ 'ਚ ਪਈ ਵਹਿੰਦੀ ਹਾਂ, ਮੈਂ ਪੜਸਾਂ ਕੁਰਾਨ, ਉਹ ਕੁਰਾਨ ਨਹੀਂ ਉਹ ਤਸਬੀ ਸਮਝੇ, ਜਬ ਤੱਕ ਆਵਾਜ਼ ਆਵੇ ਸਮਝੇ ਬਤੂਲ ਦੁਨੀਆ 'ਚ ਹੈ, ਜਦੋਂ ਤਸਬੀ ਦੀ ਆਵਾਜ਼ ਮੁੱਕ ਵੰਜੇ ਸਮਝੇ ਬਤੂਲ ਪਰਦਾ ਕਰ ਗਈ ਹੈ। ਮੈਂ ਪਰਦਾ ਕਰੇ ਸਾਂ, ਮੇਰੇ ਪੁੱਤਰ ਆਸਨ ਦਰ ਨਾ ਖੋਲੇ, ਪਹਿਲੇ ਖਾਣਾ ਖਵਾਵੇ, ਬਾਅਦ ਵਿੱਚ ਮੇਰੀ ਮੌਤ ਦੀ ਤਲਾ ਦੇਵੇ। 57 ਲਿਓ ਦੁਆ ਮੰਗਣ ਵਾਲੇ ਢੇਰ ਹੋਵੇ ਨੇ, ਇੱਕ ਦੁਆ ਮੰਗਦੇ ਬਿਆ ਮੀਨਾ ਦੇ, ਕਿਹੜਾ ਸੀ ਆਏ ਜਿਹੜਾ ਜ਼ਹਰਾ ਦੀ ਸ਼ਹਾਦਤ ਆਏ ਨਹੀਂ ਕਰ ਸਕਦਾ, ਨਿੱਕੇ ਨਿੱਕੇ ਹੱਥ ਹੱਸਣ ਜਾਏ, ਨਾ ਨਾ ਬਿਮਾਰ ਹੈ, ਕਿਆਮ ਨਹੀਂ ਕਰ ਸਕਦੀ, ਖਾਣਾ ਨਹੀਂ ਪਕਾ ਸਕਦੀ, ਸੱਜੇ ਹੱਥ ਨਾਲ ਤਸਬੀ ਨਹੀਂ ਪੜ੍ਹ ਸਕਦੀ। ਜਿਹੜਾ ਬੰਦਾ ਦੇ ਮੈਨੂੰ ਜ਼ਿੰਦਗੀ ਵਿੱਚ ਰੋਵਣ ਨਹੀਂ ਆਇਆ, ਹਸਨ ਦੁਆ ਮੰਗਦਾ ਰਿਹਾ, ਹੁਸੈਨ ਰੋਂਦਾ ਰਿਹਾ, ਅਮੀਰ ਬਿਦਾਨ ਬਤੂਲ ਦੇ ਪੁੱਤਰ ਦੁਆ ਮੰਗੀਏ, ਇੱਕ ਮਿੰਟ ਨਹੀਂ ਗੁਜ਼ਰਿਆ, ਗਰੀਬ ਹਿਚਕੀਆਂ ਲੈ ਕੇ ਰੋਂਦਾ ਹੈ, ਜਿਹੜੇ ਧੀਆਂ ਦੇ ਪਿਓ ਜਾਂ ਭੈਣਾਂ ਦੇ ਵਿਰਾਹ ਬੈਠੇ ਹੋ, ਹਸਨ ਗੱਲੇ 'ਚ ਬਾਈ ਪਾ ਕੇ ਆਦੇ ਮੰਗਣ ਦੁਆ ਹੈ, ਹਿਚਕੀਆਂ ਲੈ ਕੇ ਕਿਉਂ ਰੋਣਾ ਹੈ, ਆਦੇ ਹਸਨ ਤੂੰ ਹੀ ਅਮੀਰ ਹੈ, ਨਾ ਨਹੀਂ ਅਮੀਰ ਹੈ, ਮੈਂ ਇਸ ਗੱਲ ਤੋਂ ਨਾ ਤੈਨੂੰ ਦੁਆ ਮੰਗਣ ਦਾ ਵੱਲ ਨਹੀਂ ਆਇਆ, ਮੈਂ ਮੰਗਣਾ ਦੁਆ ਮੀਨਾ ਗੋਸੇ ਤੋਂ ਨਿੱਕੇ ਨਿੱਕਿਆ ਜਾ ਕੇ ਦੇ ਨਾਨਾ ਬਾਹਰਾ, ਹਸਨ ਦੇ ਅੰਮਾ ਬਿਮਾਰ ਹੈ, ਤੇਰੀ ਜ਼ਹਰਾ ਜ਼ਖਮੀ ਹੈ, ਇਹਨੇ ਕੋਈ ਕਹਿੰਦੇ ਪੁੱਤਰਾਂ ਨੂੰ ਨਹੀਂ ਮਰੇਂਦਾ, ਜਿਵੇਂ ਮੁਸਲਮਾਨ ਤੇਰੀ ਧੀ ਨੂੰ ਮਰ, ਨਾ ਨੇ ਇਤਲਾਹ ਦਿੱਤੀ ਵੱਲ ਵੰਜੋ ਯਤੀਮ ਹੋ ਗਏ ਯਾਰ, ਤੇਰੇ ਪਿੰਡ 'ਚ ਕਿ ਗੱਲੀ 'ਚ ਖੇਡਦੇ ਬਾਲ ਨੂੰ, ਛੋਟੇ ਬੱਚੇ ਨੂੰ ਜਿਹਦੀ ਉਮਰ 5 ਜਾਂ 7 ਸਾਲ ਹੋਵੇ, ਕੋਈ ਚਾਖੇ ਜੋ ਘਰ ਜਾ ਤੇਰੀ ਮਾਂ ਮਰ ਗਈ ਹੈ, ਬਾਲ ਘਰ ਦਾ ਦੌੜ ਪਾਉਂਦਾ ਖੇਡ ਭੁੱਲ ਵੈਂਦੀ ਹੈ, ਹੁਣ ਜਿਹਦੀ ਛੋਟੀ ਔਲਾਦ ਹੋਵੇ ਹਸਨ ਦੌੜੇ ਹੁਸੈਨ ਦੌੜਨ ਲੱਗੇ,
ਕਲੀਆਂ ਮਿੱਟੀ ਤੇ ਆ ਲਗੀਆਂ ਭਾਈ ਵਧਾ ਕੇ ਖੜਾ ਤੇ ਆਵੰਡੇ ਯਤੀਮ ਸੋਹਣੇ ਲੱਗਦੇ ਲਹਿ ਕਬੈ ਦੇ ਗੱਲ ਹਸਨ ਮੌਲਾਏ ਅੰਮਾ ਦਰ ਖੋਲ ਇਹ ਤਰਬੀਅਤ ਹੈ ਬਤੂਲ ਦੀ ਅੰਮਾ ਦਰਵਾਜ਼ਾ ਖੋਲ ਦਾਈ ਕੁਮਾ ਸੱਡਣ ਲਾ ਹਸਨ ਅੰਦਰੋਂ ਅੰਧੀ ਮੈਂ ਜੇ ਲੈ ਜੇ ਚ ਗਮਗੀਨ ਲੈ ਜੇ ਚਵਾਜ਼ ਆਈ ਹਸਨ ਮੈਂ ਬੰਦ ਨਹੀਂ ਕੀਤਾ ਤੇਰੀ ਮਾਂ ਜ਼ਹਰਾ ਦਾ ਹੁਕਮ ਪੂਰਾ ਕੀਤਾ ਉਹ ਮੇਰਾ ਸੋਹਣਾ ਬਛੜਾ ਪਹਿਲੇ ਖਾਣਾ ਖਾ ਮੈਂ ਦਰ ਖੁੱਲੇ ਨਹੀਂ ਆ ਉਹ ਕਿਹੜਾ ਮਾਤਮੀ ਹੈ ਜਿਹਦਾ ਸੀਨੇ ਤੇ ਨਾ ਆਵੇ ਇੱਕ ਦਮ ਫਦਾਈਆ ਕਹਿ ਬਤੂਲ ਦਾ ਅਮੀਰ ਮਿਰਾਜ ਪੁੱਤਰ ਹੱਟ ਗਿਆ ਛੋਟੀ ਔਲਾਦ ਲਿਓ ਪੰਜ ਸਾਲ ਦਾ ਹੁਸੈਨ ਦੇ ਅੰਮਾ ਅਮੀਰ ਹੈ ਜਿਹੜਾ ਹੱਟ ਗਿਆ ਹੈ ਮੈਂ ਕਰਬਲਾ ਦਾ ਗਰੀਬਾ ਇਨਸਾਫ ਨਾਲ ਬੋਲ ਜੈ ਬਾਲ ਨੂੰ ਪਤਾ ਹੋਏ ਉਹਦੀ ਬਤੂਲ ਜਈ ਮਾਂ ਪਰਦਾ ਕਰ ਗਈ ਹੈ ਉਹਨੂੰ ਖਾਣਾ ਚੰਗਾ ਨਹੀਂ ਲੱਗਦਾ ਅੱਜ ਮੇਰੀ ਮਾਂ ਦੀ ਵਫਾਤ ਨਹੀਂ ਮਿਲਣਾ ਮੈਂ ਹੱਟ ਵੇਲਾ ਆਸੀ ਜੋ ਸਹੀ ਹਰੀ ਅਲੀ ਰਾਤ ਮੈਂ ਸ਼ਦੇਵ ਦੀ ਰਾਸੀ ਮੈਂ ਜਵਾਬ ਨਰੇਸ਼ਾ ਭਾਈ ਪਿਆ ਦੇ ਜਨਾਜ਼ਾ ਤਿਆਰ ਹੈ ਦੁਨੀਆਂ ਚ ਮੈਨੂੰ ਕੋਈ ਮਾਂ ਵਿਖਾ ਕਿਸੇ ਦੀ ਧੀ ਹੋਵੇ ਜਨਾਜ਼ਾ ਉਹਦਾ ਹੋਵੇ ਤੇ ਬੰਦੇ ਇੰਤਜ਼ਾਰ ਕਰਦੇ ਹੋਵਣ ਕੋਈ ਆਵੇ ਜਨਾਜ਼ਾ ਚਵਾਵੇ ਜਿਹੜੀ ਗਰੀਬ ਧੀ ਹੋਵੇ ਪੇਕਾ ਕਫਨ ਮਿਲਦਾ ਭਾਈ ਮੇਰੇ ਜੁੰਮੇ ਲਾਇਆ ਇੱਕ ਨੋਹਾ ਪੜ ਨੋਹਾ ਮੈਂ ਆਪਣਾ ਨੋਹਾ ਇਸ ਤੋਂ ਆਖਮ ਜੋ ਜਨਾਜ਼ੇ ਤੇ ਰੋਵਣ ਵਾਲੇ ਧੀਆਂ ਪੁੱਤਰ ਦੂਰ ਬੈਠੇ ਹਾਏ ਹਾਏ ਅਮੀਰ ਹਸਰਤ ਨਾਲ ਖੜਾ ਕਹਿੰਦਾ ਜੋ ਕੋਈ ਮੈਨੂੰ ਜ਼ਹਰਾ ਵਾਸਤੇ ਪਰਚਾਵੇ ਮੇਰਾ ਪਿਆ ਦੇ ਨੋਹਾ ਇਸ ਵਾਸਤੇ ਆਖੇ ਜਿਨ੍ਹਾਂ ਜਨਾਜ਼ੇ ਤੇ ਰੋਵਣ ਉਹ ਦੂਰ ਬੈਠੇ ਹਨ ਇਸ਼ਾਰਾ ਕਰਕੇ ਚਲੋ ਮੈਂ ਨੋਹਾ ਪੜਦਾ ਇਸ਼ਾਰਾ ਕਰਕੇ ਲਈ ਪਿਆ ਦੇ ਮੂੰਹ ਵੇਖ ਲਵੋ ਹੁਣ ਅਮੜੀ ਦਾ ਸ਼ਰਮ ਨਾ ਕਰੀ ਸ਼ਰਮ ਨਾ ਕਰੀ ਸ਼ਰਮ ਨਾ ਕਰੀ ਮੈਂ ਨੋਹਾ ਪੜਦਾ ਸਰ ਤੂੰ ਅਮਾ ਮਲਹਾ ਕੇ ਕਾਇਨਾਤ ਦਾ ਬਾਦਸ਼ਾਹ ਪਿਆ ਦੇ ਮੂੰਹ ਵੇਖ ਲਵੋ ਹੁਣ ਅਮੜੀ ਦਾ ਬੰਦ ਕਫਨ ਦੇ ਆਪ ਖੁੱਲੇ ਸ਼ਾਬਾਸ਼ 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 ਅਕਲ ਮਾਰ ਕਦੇ ਬਾਬਾ ਇੱਕ ਗੱਲ ਕਰਨਾ ਚਾਹੁੰਦਾ ਅਲੀ ਫਰਮਿੰਦਰ ਅਲੀ ਅਲੀ ਹੁਸੈਨ ਮੂੰਹ ਤੇ ਮਾਤਮ ਕੀਤੇ ਰੋ ਕੇ ਪਿਆ ਦੇ ਉਹ ਲਾਸ਼ ਤੇ ਆਵਣਾ ਚਾਹੁੰਦੀ ਏ ਤੁਹਾਡੇ ਤੋਂ ਸ਼ਰਮਾ ਦੀ ਮਾਤਾ ਖੋਲਣ ਜੀ ਹਰ ਬੰਦਾ ਪੁਰਸਾ ਦੇਵੇ ਹਰ ਹਾਲਾ ਮਾਤਮ ਕਬੂਲ ਕਰੇ ਹਰ ਬੰਦਾ ਪੁਰਸਾ ਦੇਵੇ ਸਦਕੇ ਜਾਵਾਂ ਮੈਂ ਮੰਨਦਾ ਹੀ ਨਹੀਂ ਬੰਦਾ ਹਲਕੇ ਦਾ ਮਾਤਮੀ ਤੇ ਮਾਤਮ ਨਾ ਕਰੇ ਰੋ ਕੇ ਲਈ ਪਿਆ ਦੇ ਨਾਲੀਆ ਨਹੀਂ ਆਈ ਹੁਸੈਨ ਮੂੰਹ ਤੇ ਮਾਤਮ ਕਰਕੇ ਦੇ ਉਹ ਲਾਸ਼ ਤੇ ਆਵਣਾ ਜਾਂਦੀ ਏ ਪਰ ਤੁਹਾਡੇ ਤੋਂ ਸ਼ਰਮਾ ਦੀ ਏ ਸਲਾਮ ਕਰ ਗਿਆ ਬਿਲਕੁਲ ਜ਼ਰੀ ਤੇ ਹੱਥ ਰੱਖਾ ਲੈ ਲਾਉਂਦਾ ਤੇ ਜ਼ਰੀ ਬੰਦ ਹੋ ਜਾਂਦੀ ਹੈ ਇਸ ਟਾਈਮ ਵਿੱਚ ਮੁਹੰਮਦ ਦੀ ਇਸ ਧੀ ਦੀ ਆਲੀਆ ਧੀ ਦੀ ਆਲੀਆ ਬੀਬੀ ਦੀ ਜ਼ਰੀ ਭਾਈਜਾਨ ਬੰਦ ਹੋ ਜਾਂਦੀ ਹੈ ਕੁਝ ਪਾਕਿਸਤਾਨ ਦੇ ਲੜਕੇ ਉੱਥੇ ਮੌਜੂਦ ਹਨ ਕਿੱਥੇ ਸੁਣਾਵਾਂ ਮੈਂ ਦਰਦ ਤੇ ਕੌਣ ਸਮਝੇ ਮੈਂ ਪੁੱਛਿਆ ਸ਼ਾਮ ਹੋਈ ਜ਼ਰੀ ਬੰਦ ਕਿਉਂ ਹੋ ਗਈ ਮੂੰਹ ਤੇ ਮਾਤਮ ਕਰਕੇ ਦੇ ਅਲੀ ਦੀ ਧੀ ਨੂੰ ਕਬਰ 'ਚ ਬੜਾ ਖਤਰਾ ਹੈ ਕੋਈ ਪੁੱਤਰਾਂ ਨੂੰ ਨਹੀਂ ਮਾਰਦਾ
ਮਰਦਾਂ ਨੂੰ ਅਸਾਂ ਮਾਸ ਲੈਣ ਨੂੰ